मॉर्निंग स्लाइड मिति 15 नवंबर 2021 दिन सोमवार MONDAY मंडे। आओ देखते हैं बच्चों अज का विचार। चंगी सेहत लई सफाई बहुत जरूरी है। बच्चों अपने आप ਨੂੰ स्वस्थ ਅਤੇ सेहतमंद ਰੱਖਣ ਦੇ ਲਈ ਜਿੱਥੇ ਅਸੀਂ ਖਾਣ ਪੀਣ ਦੀਆਂ ਚੀਜ਼ਾਂ ਦਾ ਧਿਆਨ ਰੱਖਦੇ ਹਾਂ ਉੱਥੇ ਹੀ ਜਿਹੜੀ ਆਪਣੀ ਸਫਾਈ ਅਤੇ ਆਲੇ ਦੁਆਲੇ ਦੀ ਸਫਾਈ ਵੀ ਬਹੁਤ ਜ਼ਰੂਰੀ ਹੈ। ਚੰਗੀ ਸਿਹਤ ਦੇ ਲਈ ਸਾਨੂੰ ਆਪਣਾ ਆਲਾ ਦੁਆਲਾ ਅਤੇ ਖਾਣ ਪੀਣ ਦੀਆਂ ਵਸਤਾਂ ਜਿਹੜੀਆਂ ਵਾ ਉਹ ਉਸ ਦਾ ਖਿਆਲ ਰੱਖਣਾ ਚਾਹੀਦਾ ਹੈ ਅਤੇ ਆਲੇ ਦੁਆਲੇ ਦੀ ਸਫਾਈ ਅਤੇ ਸਰੀਰਕ ਸਫਾਈ ਰੱਖਣੀ ਚਾਹੀਦੀ ਹੈ। ਗਿਆਨ ਵਿਗਿਆਨ। ਬਾਲ ਦਿਵਸ ਕਦੋਂ ਮਨਾਇਆ ਜਾਂਦਾ ਹੈ? ਬੱਚਿਓ ਬਾਲ ਦਿਵਸ 14 ਨਵੰਬਰ ਨੂੰ ਮਨਾਇਆ ਜਾਂਦਾ ਹੈ। ਕਿਹੜੇ ਪੂਰਵ ਮੰਤਰੀ ਪ੍ਰਧਾਨ ਮੰਤਰੀ ਦੇ ਜਨਮ ਦਿਨ 'ਤੇ ਬਾਲ ਦਿਵਸ ਮਨਾਇਆ ਜਾਂਦਾ ਹੈ? ਬੱਚਿਓ ਪੰਡਤ ਜਵਾਹਰ ਲਾਲ ਨਹਿਰੂ ਦੇ ਜਨਮ ਦਿਨ 'ਤੇ ਬਾਲ ਦਿਵਸ ਮਨਾਇਆ ਜਾਂਦਾ ਹੈ। ਭਾਰਤ ਵਿੱਚ ਕੇਂਦਰ ਸ਼ਾਸਿਤ ਪ੍ਰਦੇਸ਼ ਕਿਹੜੇ ਕਿਹੜੇ ਹਨ? ਬੱਚਿਓ ਭਾਰਤ ਵਿੱਚ ਅੰਡੇਮਾਨ ਅਤੇ ਨਿਕੋਬਾਰ, ਚੰਡੀਗੜ੍ਹ, ਦਾਦਰ ਅਤੇ ਨਗਰ ਹਵੇਲੀ, ਦਮਨ ਅਤੇ ਦਿਊ, ਦਿੱਲੀ, ਜੰਮੂ ਅਤੇ ਕਸ਼ਮੀਰ, ਲਕਸ਼ਦੀਪ, ਪੌਂਡੂਚੇਰੀ, ਲਦਾਖ ਇਹ ਕੇਂਦਰ ਸ਼ਾਸਿਤ ਪ੍ਰਦੇਸ਼ ਹਨ। ਔਲੇ ਅਤੇ ਸੰਤਰੇ 'ਚ ਕਿਹੜਾ ਵਿਟਾਮਿਨ ਮੌਜੂਦ ਹੁੰਦਾ ਹੈ? ਬੱਚਿਓ ਔਲੇ ਅਤੇ ਸੰਤਰੇ ਵਿੱਚ ਵਿਟਾਮਿਨ ਸੀ ਹੁੰਦਾ ਹੈ। ਧਰਤੀ ਦੇ ਸਭ ਤੋਂ ਨੇੜੇ ਕਿਹੜਾ ਤਾਰਾ ਹੈ? ਬੱਚਿਓ ਧਰਤੀ ਦੇ ਸਭ ਤੋਂ ਨੇੜੇ ਸੂਰਜ ਹੈ। ਆਓ ਬੁੱਝੀਏ ਜਾਂ ਅੱਜ ਦੀ ਬੁਝਾਰਤ। ਮੈਰੀ ਦੇ ਪਿਤਾ ਦੀਆਂ 5 ਧੀਆਂ ਹਨ। ਮਾਲਾ, ਮਿਲੀ, ਮੇਲੇ ਤੇ ਮੋਲੋ। ਪੰਜਵੀਂ ਧੀ ਦਾ ਨਾਂ ਕੀ ਹੋਵੇਗਾ? ਇੱਕ ਵਾਰ ਫਿਰ। ਮੈਰੀ ਦੇ ਪਿਤਾ ਦੀਆਂ 5 ਧੀਆਂ ਹਨ। ਮਾਲਾ, ਮਿਲੀ, ਮੇਲੇ ਤੇ ਮੋਲੋ। ਪੰਜਵੀਂ ਧੀ ਦਾ ਨਾਂ ਕੀ ਹੋਵੇਗਾ? ਬੱਚਿਓ ਪੰਜਵੀਂ ਧੀ ਦਾ ਨਾਂ ਮੈਰੀ ਹੋਵੇਗਾ। ਵਰਡਸ ਫਾਰ ਪ੍ਰੈਕਟਿਸ। ਫਸਟ ਵਰਡ ਇਜ਼ नो, KNOW, नो। नो मीन जानना। सेकंड वर्ड इज फॉलो, FOLLOW, फॉलो। फॉलो मीन पिछे पिछे चलना। थर्ड वर्ड इज गाइड, GUIDE, गाइड। गाइड मीन सेध देना ਜਾਂ दसना। फोर्थ वर्ड इज प्रिपेयर, PREPARE, प्रिपेयर। प्रिपेयर मीन्स तैयारी करना। फिफ्थ वर्ड इज प्रूव, PROVE, प्रूव। प्रूव मीन साबित करना। ਬੱਚਿਓ ਇਹ ਸੀ ਸਾਡੀ ਅੱਜ ਦੀ ਮੋਰਨਿੰਗ ਸਲਾਈਡ। ਆਸ ਕਰਦਾ ਹੈ ਕਿ ਤੁਸੀਂ ਇਸ ਵਿੱਚੋਂ ਬਹੁਤ ਕੁਝ ਸਿੱਖੋਗੇ। ਇਸ ਵੀਡੀਓ ਨੂੰ ਲਾਈਕ ਕਰੋਗੇ ਅਤੇ ਮੇਰੇ ਚੈਨਲ ਦੇ ਨਾਲ ਜੁੜੇ ਰਹੋਗੇ। ਥੈਂਕ ਯੂ ਪੁੱਤਰ ਜੀ।